अस्सलाम वालेकुम जी, मैं थोड़ा अपना होस्ट बाबा जी, सेव हिस्टोरिकल प्लेसेस ऑफ पाकिस्तान, सेव गुरुद्वारा एंड टेंपल्स ऑफ पाकिस्तान नू लैके आज मैं पहुंचया वा पसरूर ईस्ट साइड ते सियालकोट तो। अगर तुसी नारोवाल रोड दे उत्ते आंदे हो ते तुहानू हाफ एक किलोमीटर दे फासले ते पसरूर रेलवे स्टेशन तो बिल्कुल हार्डली सिर्फ 200 मीटर दे फासले दे उत्ते अगर तुसी देखोगे कि तुहानू एक बड़ा खूबसूरत बेरियां दा एक बाग नज़र आंदा है। बज़ाहिर ते देखण नू बेरियां दा बाग है, आम दुनिया वास्ते जिन्हां नू जिहड़े लोग तारीख नू नहीं जानदे ने या उहनां नू हिस्टरी दे मुतलक नहीं पता या खालसा राज दी हिस्टरी बारे नहीं पता ते ओ लोग जिहड़े ने ओ सिर्फ और सिर्फ इस बारे सिर्फ यही जान सकदे ने कि एक बाग है। लेकिन अगर इहदी तारीख दे पिछे जाओ ते बहुत लंबा सफ़र है, इन्ना लंबा सफ़र है कि 400 to 500 साल पुराना सफ़र जिहड़ा अगर तुसीं उहनूं खोलना शुरू करो तो तारीख दे कई पन्ने तुहाडे सामने खुल के आ जाणगे। जी हाँ, इहड़ा पिछे दरवाज़ा ऐतिहासिक दरवाज़ा तुहानूं जिहड़ा नज़र आ रहा है सिख आर्कीटेक्चर का एक नमूना है, सिख आर्कीटेक्चर का नमूना है जिहड़ा कि तुसीं देख रहे हो। यह बनया है महाराजा रणजीत सिंह के दौर। जी हाँ जी, गुरद्वारा श्री पहली पातशाही द्योका गुरद्वारा श्री मंजी, इत्थे पहले पातशाह बाबा गुरु नानक साहिब जड़े ने जम्मू तो होंदे हुए जदों पहुँचे सन बाबा बेर साहिब सियालकोट और सियालकोट तो फिर पहुँचे सन इस स्थान के उत्ते और इत्थे बेरियां होंदियां सन, उस वेले भी बेरियां मौजूद सन। यह उही बेरियां उन्हां दी याद दे विच आओ, इन्हां दी याद दे विच जिहड़ियां अज भी इस गुरुद्वारा साहिब के चार चुफेरे जिहड़ियां ने वो बेरियां लगियां होईयां ने। यहो पवित्र स्थान का गुरद्वारा श्री मंजी साहिब का जोड़ा एंट्रस डोर जोड़ा सी वो है, और तमाम दे तमाम जी संगत सन इतने विसाखी का मेला जुड़ता सी। अगर संगत इतने मौजूद होंदिया तो इतने भी विसाखी नहाई जाती सी, इतों नाला डेक लंघता सी लागों, जिड़ा कि वक्त के नाल नाल जिन्हें अपने इतों की जगह जी सी वह बदल ली सी। हूँ सिर्फ चार दुआरी तो अलावा सिर्फ यह तारीखी दरवाज़ा ही बाकी बचा है इस गुरद्वारा साहिब का, और तकरीबन बाकी सारिया चीज़ा जड़िया ने अलोप हो चुकी ने। जगह सी स्थान है जिन्हों के कहा जाता है कि भी मंजी साहिब कहा जाता सी, गुरद्वारा श्री मंजी साहिब कहा जाता सी। समय और वंड ने पंजाब दी ने बहुत ज़्यादा सारे जिते निशाना खत्म किए, उत्थे सिख इतिहास दियाँ बहुत ज़्यादा सारिया चीज़ा ऐसा ने जड़िया कि बिल्कुल अलोप हो चुकिया ने और देखने ही नहीं मिलदिया। लेकिन कुछ ना कुछ कोई ना कोई खोजी ऐसा सामने आता है जिहड़ा कि इन्हां चीज़ों फिर तो एक बार दोबारा तो हिस्टरी फरोलदा और हिस्टरी के पन्ने फोलदा फोलदा जदों 14वें या 16वें चैप्टर से खालसा राज के चैप्टर से पहुँचता है तो सोचने पर मजबूर हो जाता है कि खंड पंजाब के उत्ते जदों कि एक महान पंजाब हुंदा सी उस दे विच की मौजूद हुंदा सी और केदा केदा की सी। अगे आओ जी, बेरी का रुख जिहड़ा है यह बेरी का रुख जिहड़ा है इस इस चीज़ इस रुख के मुतलक कहा जाता है कि बाबा जी इत्थे जदों आए तो उस वेले इस दौर इत्थे जिहड़े सन बजुर्ग उन्हां दा नाम सी पीर मिठा, पीर मिठा जिहड़े सन इत्थे बिराजमान सी और इस इलाके नूं पीर मिठा साहब के नाम तो ही जाणिया जांदा सी। लेकिन जदों फिर खालसा राज आया तो इस जगह नूं द्योका दा नाम दिता गया, लेकिन उस तो पहले यह बाग और जगह जिहड़ी सी यह पीर मिठा साहब यह उही जगह है जिथे पीर मिठा साहब के नाल बाबा गुरु नानक साहब की आपस गोशियां हुई और बहुत ज़्यादा सारिया गल्लां सामने आई, बाणी दे दो चार शब्द भी जड़े सन वो इत्थे ही लिखे गए सन। यह वो जगह पवित्र स्थान है कि जिथे गुरु ग्रंथ साहिब के जड़े ने 11वें गुरु ग्रंथ साहब के जड़े एक बाणी है जड़ी वो पीर मिठा साहब के नाल मुखातब होने के पारों जड़ी है वह इस जगह के मुतलक ही है। यह इतिहासिक जगह है वो जिथे मैं आ जाके खलोता हुआ वहाँ मैं हाँ थोड़ा अपना हो स्वाबा जी, और तुम देख रहे हो गुरद्वारा श्री पहली पातशाही गुरद्वारा श्री मंजी साहब द्योका पसरू रोड के उत्ते हाँ मैं। आओ जी, कदे संगत जड़िया सन इतने जुड़दिया सन इस जगह के उत्ते एक लंगरखाना सी जिथे के आए हुए जिन्हें भी लोग सेवादार सन या लोग जिहड़े सन इत्थे दर्शन करन वास्ते आंदे सी खड़े साहब दी मंजी साहब दे उत्ते, और लोग इत्थे आके ते लंगर वगैरह करदे सन और एक जगह दे उत्ते
ਦੱਸਿਆ ਜਾਂਦਾ ਕਿ ਇਹਨਾਂ ਕਮਰਿਆਂ ਦੇ ਵਿੱਚੋਂ ਹੀ ਇੱਕ ਕਮਰੇ ਦੇ ਵਿੱਚ 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜਿਹੜੇ ਸਨ ਬਰਜਮਾਨ ਸਨ। ਇਕਬਾਲ ਕੈਸਰ ਸਾਹਿਬ ਵੀ ਆਪਣੀ ਕਿਤਾਬ ਜਿਹੜੀ ਹੈ ਸਿੱਖ ਹੋਲੀ ਸ਼ਰਾਈਨਸ ਇਨ ਪਾਕਿਸਤਾਨ ਦੇ ਅੰਦਰ ਇਹੀ ਲਿਖਦੇ ਨੇ ਕਿ ਅਧਿਓਕਾ ਦੀ ਹਿਸਟਰੀ ਦੇ ਬਾਰੇ 'ਚ ਕਿ ਇਹਦੇ ਨਾਮ ਦੇ ਉੱਤੇ ਘੱਟੋ ਘੱਟ ਜਿਹੜੀ ਜ਼ਮੀਨ ਸੀ ਉਸ ਵੇਲੇ 250 ਵਿਘਾ ਜ਼ਮੀਨ ਜਿਹੜੀ ਸੀ ਇਸ ਗੁਰਦੁਆਰਾ ਸਾਹਿਬ ਦੇ ਨਾਮ ਸੀ ਔਰ ਮਹਾਰਾਜਾ ਰਣਜੀਤ ਸਿੰਘ ਨੇ 200 ਰੁਪਏ ਜਿਹੜੇ ਸਨ ਸਾਲਾਨਾ ਸਿੱਕਾ ਰਾਜੁਲ ਵਕਤ ਜਿਹੜੇ ਸੀ ਇਸ ਗੁਰਦੁਆਰੇ ਦੇ ਨਾਮ ਦੇ ਉੱਤੇ ਖਰਚ ਕੀਤੇ ਹੋਏ ਸੀ ਔਰ ਪਸਰੂ ਸ਼ਹਿਰ ਦੇ ਅੰਦਰ ਜਿਹੜਾ ਸੀ ਉਹ ਥੋੜ੍ਹੇ ਜਿੰਨੀਆਂ ਦੁਕਾਨਾਂ ਜਿਹੜੀਆਂ ਸਨ ਇਸ ਗੁਰਦੁਆਰੇ ਸਾਹਿਬ ਦੇ ਨਾਮ ਦੇ ਉੱਤੇ ਸਨ। ਲੇਕਿਨ 250 ਵਿਘਾ ਜ਼ਮੀਨਾਂ ਦੇ ਵਿੱਚੋਂ ਅੱਜ ਵੀ ਇਹ ਵਿਸ਼ਾਲ ਜਿਹੜਾ ਬੇਰੀਆਂ ਦਾ ਬਾਗ ਹੈ ਉਹ ਹਲੇ ਵੀ ਨਜ਼ਰ ਆਉਂਦਾ ਹੈ ਔਰ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਔਰ ਇੱਕ ਵੱਡਾ ਸਰੋਵਰ ਸੀ ਜਿਹੜਾ ਕਿ ਸਰੋਵਰ ਜਿਹੜਾ ਸੀ ਉਹ ਫਿਲ ਕੀਤਾ ਜਾਂਦਾ ਸੀ ਨਾਲਾ ਟੇਕ ਦੇ ਪਾਣੀ ਦੇ ਨਾਲ। ਨਾਲਾ ਟੇਕ ਨੇ ਵਕਤ ਦੇ ਨਾਲ ਸਮੇਂ ਦੇ ਨਾਲ ਜਦੋਂ ਬੰਨ ਬੰਨੇ ਗਏ ਪਾਣੀ ਨੂੰ ਰੋਕਿਆ ਗਿਆ ਜਾਂ ਕੋਈ ਥੋੜ੍ਹਾ ਨਾ ਪਾਣੀ ਜਿਹੜਾ ਅੱਗੇ ਪਿੱਛੇ ਕੀਤਾ ਗਿਆ ਅਤੇ ਉਸ ਪਾਣੀ ਨੇ ਉਸਨੂੰ ਰੁੱਖ ਬਦਲਿਆ ਅਤੇ ਹਲੇ ਵੀ ਉਹ ਇਸ ਜਗ੍ਹਾ ਦੇ ਉੱਤੋਂ ਗੁਜ਼ਰਦਾ ਸੀ ਔਰ ਇਸ ਸਰੋਵਰ ਨੂੰ ਫਿਲ ਕਰਦਾ ਹੋਇਆ ਫਿਰ ਅੱਗੇ ਜਾਂਦਾ ਸੀ। ਆਓ ਜੀ ਮੈਂ ਤੁਹਾਨੂੰ ਤਰੀਕੀ ਸਰੋਵਰ ਦੱਸਦਾ ਜਾਂਦਾ ਵਾਂ। ਉਹ ਤਰੀਕੀ ਸਰੋਵਰ ਹੈ ਕਿ ਜਿਹਦੇ ਮੁਤਲਕ ਦੱਸਿਆ ਜਾਂਦਾ ਹੈ ਕਿ ਵੀ ਇਹਨੂੰ ਨਾਲਾ ਡੇਕ ਦੇ ਪਾਣੀ ਦੇ ਨਾਲ ਜਿਹੜਾ ਸੀ ਫਿਲ ਕੀਤਾ ਜਾਂਦਾ ਸੀ ਔਰ ਇਹਦੀ ਐਗਜ਼ਿਟ ਇੱਕ ਪਾਸੋਂ ਨਹੀਂ ਹੁੰਦੀ ਸੀ ਔਰ ਹਲੇ ਵੀ ਇਹ ਜਗ੍ਹਾ ਜਿਹੜੀ ਸਰੋਵਰ ਵਾਲੀ ਹੈ ਖੈਰ ਕੱਚੀ ਹੈ ਕਿਉਂਕਿ ਪੱਕੀਆਂ ਇੱਟਾਂ ਜਿਹੜੀਆਂ ਨੇ ਇਹਦੀਆਂ ਹੁਣ ਅਲੋਪ ਹੋ ਚੁੱਕੀਆਂ ਨੇ ਲੇਕਿਨ ਤਾਲਾਬ ਕਿਸੇ ਨਾ ਕਿਸੇ ਸੂਰਤ ਦੇ ਵਿੱਚ ਹਲੇ ਵੀ ਉਹ ਬਾਕੀ ਹੈ ਸਰੋਵਰ ਜਿਹੜਾ ਉਹ ਬਾਕੀ ਹੈ। ਅਤੇ ਗੱਲ ਸਿਰਫ ਇੰਨੀ ਹੈ ਕਿ ਇਤਿਹਾਸ ਦਾ ਕੋਈ ਵੀ ਪੰਨਾ ਜਿਹੜਾ ਉਹਨੂੰ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ। ਪੰਜਾਬ ਦੀ ਤਾਰੀਖ ਉਂਝ ਤਾਂ ਹੈ ਬਹੁਤ ਗਹਿਰੀ ਔਰ ਬੜੀ ਗੂੜੀ ਹੈ ਇਹਦੇ ਅਨਮਿੱਟੇ ਨਿਸ਼ਾਨ ਜਿਹੜੇ ਨੇ ਉਹਨਾਂ ਨੂੰ ਖੋਜਣ ਵਾਸਤੇ ਕੋਈ ਨਾ ਕੋਈ ਪੰਜਾਬ ਦਾ ਸਪੂਤ ਜਿਹੜਾ ਉਹ ਸਾਹਮਣੇ ਆਉਂਦਾ ਔਰ ਪੰਜਾਬ ਦੀ ਹਿਸਟਰੀ ਨੂੰ ਖੋਜਣ ਵਾਸਤੇ ਨਿਕਲਦਾ ਹੈ। ਮੈਂ ਉਹਨਾਂ ਹੀ ਪੁੱਤਰਾਂ ਵਿੱਚੋਂ ਹਾਂ ਕਿ ਜਿਹੜੇ ਇਸ ਮਿੱਟੀ ਦੇ ਪੁੱਤਰ ਹਨ ਔਰ ਇਸ ਮਿੱਟੀ ਤੋਂ ਬਣੇ ਹੋਏ ਮਿੱਟੀ ਦੇ ਮਾਧੋ ਹਨ ਜਿਨ੍ਹਾਂ ਨੇ ਆਪਣੇ ਮੁਲਕ ਦੀ ਔਰ ਆਪਣੀ ਧਰਤੀ ਦੀ ਕਦੀ ਵੀ ਜਿਹੜੀ ਹਿਸਟਰੀ ਹੈ ਤਾਰੀਖ ਹੈ ਉਹਨੂੰ ਕਦੀ ਵਿਸਰਨ ਨਹੀਂ ਦਿੱਤਾ ਜਾਂ ਵਿਸਰਨ ਨਹੀਂ ਦੇ ਰਹੇ ਔਰ ਕੁਛ ਵੀ ਹੈ ਖੰਡ ਪੰਜਾਬ ਦੀਆਂ ਵੱਡੇ ਪੰਜਾਬ ਦੀਆਂ ਮਹਾਨ ਪੰਜਾਬ ਦੀਆਂ ਯਾਦਾਂ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਹ ਤੁਸੀਂ ਦਿਖਾਓ ਜ਼ਰਾ ਬੇਰੀਆਂ ਦੇ ਬਾਗ ਔਰ ਇਹਨਾਂ ਦੇ ਵਿੱਚ ਲੱਗੇ ਹੋਏ ਤਾਰੀਖੀ ਜਿਹੜੇ ਦਰਖਤ ਨੇ ਉਹ ਅੱਜ ਵੀ ਜਿਹੜੇ ਨੇ ਉਹ ਇਹਦੀ ਸ਼ਾਨੋ ਸ਼ੌਕਤ ਦਾ ਜਿਹੜਾ ਉਹ ਦਿਖਾ ਰਹੇ ਨੇ ਕਿ ਵੀ ਇਹ ਬੇਰੀਆਂ ਜਿਹੜੀਆਂ ਨੇ ਪ੍ਰੀ ਪਾਰਟੀਸ਼ਨ ਸਨ ਫਿਰ ਉਸ ਤੋਂ ਬਾਅਦ ਉਸ ਯਾਦ ਦੇ ਵਿੱਚ ਬਾਦੋਂ ਵੀ ਬੇਰੀਆਂ ਲਾਈਆਂ ਗਈਆਂ ਨੇ। ਇੱਕ ਗੁਰਦੁਆਰਾ ਸਾਹਿਬ ਜਿਹੜਾ ਕਿ ਬਾਬਾ ਬੇਰ ਸਾਹਿਬ ਦੇ ਨਾਮ ਤੋਂ ਮਸ਼ਹੂਰ ਹੈ। ਇੱਕ ਗੱਲ ਅਗਰ ਦੇਖਿਆ ਜਾਏ ਕੁਛ ਲੋਕ ਮੇਰੀ ਗੱਲ ਨਾਲ ਸ਼ਾਇਦ ਇਤਫਾਕ ਨਾ ਕਰਨ ਕਿ ਖਾਲਸਾ ਰਾਜ ਔਰ ਸਿੱਖ ਹਿਸਟਰੀ ਦੇ ਵਿੱਚ ਅਗਰ ਤੁਸੀਂ ਦੇਖਿਆ ਜਾਏ ਤਾਂ ਬਾਬਾ ਗੁਰੂ ਨਾਨਕ ਸਾਹਿਬ ਬਹੁਤ ਜ਼ਿਆਦਾ ਸਾਰੀਆਂ ਜਗ੍ਹਾ ਜਿਹੜੀਆਂ ਨੇ ਐਸੀਆਂ ਜਗ੍ਹਾ 'ਤੇ ਜਾ ਕੇ ਬੈਠੇ ਸਨ ਜਿੱਥੇ ਕਿ ਟਾਹਲੀਆਂ ਔਰ ਬੇਰੀਆਂ ਜਿਹੜੀਆਂ ਸਨ ਉਹਨਾਂ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਗਈ ਹੈ ਔਰ ਉਹਨਾਂ ਦੇ ਥੱਲੇ ਜਾ ਕੇ ਬੈਠੀ ਗਈ ਬੈਠਦੇ ਸਨ। ਅਗਰ ਤੁਸੀਂ ਦੇਖੋ ਗੁਰਦੁਆਰਾ ਸ੍ਰੀ ਸੱਚਖੰਡ ਹੈ ਅਤੇ ਉਹਦੇ ਨਜ਼ਦੀਕ ਵੀ ਬੇਰੀ ਸੀ। ਅਗਰ ਤੁਸੀਂ ਦੇਖੋ ਗੁਰਦੁਆਰਾ ਸ੍ਰੀ ਬਾਬਾ ਬੇਰ ਸਾਹਿਬ ਅਤੇ ਉਹ ਗੁਰਦੁਆਰਾ ਤਾਂ ਹੈ ਹੀ ਬੇਰ ਦੇ ਨਾਮ 'ਤੇ ਹੈ। ਹੁਣ ਅਗਰ ਇਹ ਵੀ ਦੇਖਿਆ ਜਾਏ ਤਰੀਕ ਦਾ ਪੰਨਾ ਫੋਲਿਆ ਜਾਏ ਤਾਂ ਇਸ ਸਰੋਵਰ ਦੇ ਤੁਸੀਂ ਦੇਖੋ ਚਾਰੋਂ ਪਾਸੇ ਬੇਰੀਆਂ ਲਾਈਆਂ ਗਈਆਂ ਨੇ। ਅਗਰ ਮੈਂ ਗਲਤ ਨਾ ਕਹਾਂ ਤਾਂ ਸਿੱਖ ਪੰਥ ਵਾਸਤੇ ਅਗਰ ਕੋਈ ਚੀਜ਼ ਕਹੀ ਜਾਏ ਤਾਂ ਦੋ ਚੀਜ਼ਾਂ ਜਿਹੜੀਆਂ ਨੇ ਦੋ ਫਰੂਟਸ ਜਿਹੜੇ ਨੇ ਉਹਨਾਂ ਨੂੰ ਬੜੀ ਹੀ ਅਹਿਮੀਅਤ ਹਾਸਿਲ ਹੈ। ਇੱਕ ਤਾਂ ਬੇਰੀ ਹੈ ਔਰ ਦੂਸਰੇ ਨੰਬਰ 'ਤੇ ਖਰਬੂਜ਼ਾ ਹੈ। ਖੱਖੜੀ ਹੈ, ਖੱਖੜੀ ਦਾ ਜਿਹੜਾ ਕਿ ਇਸਤੇਮਾਲ ਜ਼ਿਆਦਾ ਖੱਖੜੀ ਦਾ ਇਸਤੇਮਾਲ ਜਿਹੜਾ ਉਹ ਜ਼ਿਆਦਾ ਕੀਤਾ ਜਾਂਦਾ ਸੀ ਅਤੇ ਜਾਂ ਜਾਮਨ ਯਾਨੀ ਕਿ ਪੰਜਾਬ ਦੇ ਜਿਹੜੇ ਟਿਪੀਕਲ ਪੁਰਾਣੇ ਜਿਹੜੇ ਫਲ ਸਨ ਉਹਨਾਂ ਦੀ ਅਹਿਮੀਅਤ ਵੀ ਜਿਹੜੀ ਹੈ ਉਹ ਉਜਾਗਰ ਹੁੰਦੀ ਹੈ। ਔਰ ਦੂਸਰਾ ਜਿਹੜਾ ਸਾਡੇ ਬਜ਼ੁਰਗ ਸੂਫੀ ਸ਼ਾਇਰ ਔਰ ਸਿੱਖ ਪੰਥ ਦੇ ਗੁਰੂ ਸਾਹਿਬਾਨ ਜਿਹੜੇ ਨੇ ਉਹਨਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਜੁੜੀਆਂ ਹੋਈਆਂ ਇਹਨਾਂ ਦਰਖਤਾਂ ਦੇ ਨਾਲ ਇਹਨਾਂ ਅਸਥਾਨਾਂ ਦੇ ਨਾਲ ਉਹ ਸਾਰਾ ਕੁਛ ਜਿਹੜਾ ਕੁੱਲ ਮਿਲਾ ਕੇ ਹਿਸਟਰੀ ਆਫ ਪੰਜਾਬ ਬਣਾਉਂਦਾ ਹੈ। ਇਹ ਨਿਕਲੇ ਹੋਏ ਨੇ ਅੱਜ ਕੱਲ੍ਹ ਢਾਕ ਦੇ ਫੁੱਲ ਜਿਹਨੂੰ ਕਿ ਕਿਹਾ ਜਾਂਦਾ ਕਿ ਢਾਕ ਦੇ ਤਿੰਨ ਪੱਥ। ਇਹ ਬਹੁਤ ਹੀ ਪਿਆਰਾ ਅਗਰ ਤੁਸੀਂ ਡਿਸਟ੍ਰਿਕਟ ਸਿਆਲਕੋਟ ਔਰ ਨਾਰੋਵਾਲ ਦੇ ਵਿੱਚ ਕਬਰਸਤਾਨ ਜਾਂ ਕੋਈ ਪਵਿੱਤਰ ਅਸਥਾਨ ਦੇਖੋ ਤਾਂ ਉਹਨਾਂ ਦੇ ਉੱਤੇ ਦਰਖਤਾਂ 'ਤੇ ਪੱਤੇ ਆਉਣ ਤੋਂ ਪਹਿਲੇ ਬਹੁਤ ਹੀ ਨਾਰੰਗੀ ਕਲਰ ਦੇ ਬਸੰਤੀ ਕਲਰ ਦੇ ਜਿਹੜੇ ਫੁੱਲ ਨੇ ਉਹ ਆ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ
ਦਿਓਕਾ ਅਸਥਾਨ ਪੀਰ ਮਿੱਠਾ ਸਾਹਿਬ ਅਸਥਾਨ ਬਿਲਕੁਲ ਵੀਰਾਨ ਹੈ ਲੇਕਿਨ ਇਹਦੀ ਕਾਫੀ ਸਾਰੀ ਜਗ੍ਹਾ ਜਿਹੜੀ ਹੈ ਉਹ ਅੱਜ ਵੀ ਬਾਕੀ ਹੈ ਦੇਖਣ ਵਾਲੇ ਨੂੰ ਇੱਕ ਵਾਰੀ ਮਜਬੂਰ ਜ਼ਰੂਰ ਕਰਦੀ ਹੈ ਕਿ ਇੰਨਾ ਵੱਡਾ ਅਸਥਾਨ ਔਰ ਇੰਨੀ ਪਿਆਰੀ ਜਗ੍ਹਾ ਜਿਹੜੀ ਹੈ ਉਹਨੂੰ ਕੋਈ ਕਿਵੇਂ ਛੱਡ ਕੇ ਜਾ ਸਕਦਾ ਫਲੇਮ ਆਫ ਦੀ ਫੋਰੈਸਟ ਡਾਕ ਕੇ ਤੀਨ ਪਾਤ ਬਹੁਤ ਹੀ ਸੋਹਣੇ ਫੁੱਲ ਨੇ ਔਰ ਅੱਜ ਵੀ ਅਗਰ ਦੇਖੋ ਤਾਂ ਬਿੰਦਾ ਬਿਲਕੁਲ ਇਹਦੇ ਨਜ਼ਾਰੇ ਵਿੱਚ ਖੋ ਜਾਂਦਾ ਇਹਨਾਂ ਬੇਰੀਆਂ ਦੇ ਤਾਂ ਫਿਰ ਦੇਖਦੇ ਰਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਸੇਵ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ ਸੇਵ ਗੁਰਦੁਆਰਾਸ ਐਂਡ ਟੈਂਪਲਸ ਆਫ ਪਾਕਿਸਤਾਨ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ